कौमी आवाज़ अते के टी वी यूके दे सारे ही दर्शकों निघी जीवन कहने गुरु साहब के वलों बख्शी हुई फतेह की सांझ पाने जी। गज के आखो वाहिगुरु जी का खालसा वाहिगुरू जी की फतेह। पंज पाणियां दियां खबरां लैके हाजिर हाँ जी, पत्रकार जसवीर सिंह मुक्तसर होरां दे नाल। इह खबरां असीं आस्ट्रेलिया दे शाम दे समय पेश करदे हां। इस खबरां नूं तुसीं यूके दे के टी वी दे उत्ते भी देख सकते हो। जसवीर सिंह जी, जीओ आया नूं वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह जी। शुरू करदे हां जी खबरां। अफगानिस्तान दियां खबरां इस वक्त पूरे इस भारतीय खिते दे विच नहीं पूरी दुनिया दे विच चर्चा च ने। सो इस दे उत्ते पंजाब दे सूबेदार पंजाब दे मुख्यमंत्री कैप्टन अमरिंदर सिंह ने भी एक गोंगलुआ तो मिट्टी झाड़न वाला बयान जा दिता है। उन्होंने कहा कि अफगानिस्तान दे विच तालिबाना का कब्जा हो जाना एक चिंता का विषय है। नाल दी नाल थोड़ी जी उन्हें गल औखे सौखे हो के सिखां दी भी कीती है कि सिखां नूं उत्थों जिहड़े 200 सिख उन्हें कहा गा उन्होंने अनुसार कैप्टन अमरिंदर सिंह दे अनुसार कि उन्होंने सेफली वापस लियाना चाहिए। सो किवें तालिबान के कब्जे को पंजाब की पॉलिटिक्स के विच देख रहे ने लोग अते पंजाब दे लोग अते किवें तुसीं इस ते बयान नूं देखदे हो कैप्टन अमरिंदर सिंह दे? जी बिल्कुल, जिस तरह अफगानिस्तान के उत्ते तालिबान लड़ाकुआ का कब्जा होया है तो काफ़ी वड्डे पद्धर के उत्ते जिहड़ी है ये मीडिया के चर्चा हैगी है। हालांकि हुण जिदा पंजाब दे विच कैप्टन अमरिंदर सिंह का यह बयान जिहड़ा वो इस तरह जापदा भी जिस तरह वो पंजाब तो वध के जिदा शायद सेंटर सरकार नूं कुछ वक्खरा सुनेहा देने की कोशिश करते हैं जे तो जिहड़ी तो उन्हां दी सिखां बारे चिंता हैगी है। वो बौर पंजाब दे पंजाबी सूबा हैगा उनके मुख्यमंत्री होने के नाते वो एक इन्हां दा सब तो पहला फर्ज है महज एक बयान देना ही नहीं बल्कि इस तो वधेरे भी बनता हैगा तो वह चंगा भी कहा जा सकता। पर जिहड़ा एक थां होर बयान आ भी देश नूं बड़ा वड्डा खतरा हो गया जी इहदे नाल तो वह देश नूं बड़ा वड्डा खतरा कैप्टन साहब लगातार ही जिहड़ा वह कहिंदे आ रहे आ उन्हां नूं खतरा कोई वक्खरे तरह का दिसदा ही दिसदा है उही जिहड़ा भारतीय फौज के अधिकारियों को भी दसदा और कैप्टन साहब बेशक इस वक्त ऑन ड्यूटी फौजी अफसर तो नहीं है पर इन्हों की जिहड़ी नज़र देखिए तो वार बार कहिंदे रहिंदे भी इत्थे ड्रोन का खतरा इत्थे वह खतरा होर खतरा तो इन्हां नूं कुछ वक्खरा खतरा लगातार वह नज़र आउंदा ही रहिंदा बल्कि पंजाब के जिहड़े लोग आ उन्हां नूं कोई भी उस तरह का खतरा जिहड़ा नज़र नहीं आउंदा। हाँ पर हुण जिहड़ा अफगानिस्तान ते तालिबान लड़ाकुआं का कब्जा है वो भारतीय सरकार की चिंता हैगी क्योंकि तालिबान लड़ाकुआ ने चेतावनी भी दी भी जे तुम इन इंटरफेयर करोगे तो भाई तो भुगतना पवेगा क्योंकि हुण सानू भी पता जो वड्डे लैवल से भारत की जिहड़ी चीन के नाल संबंध किस तरह के है अफगानिस्तान के अमेरिका नाल किस तरह के और अमेरिका की भारत के नाल जिहड़ी दोस्ती हैगी है वो कई थाएं सानू थोड़ी नज़र आउंदी है तो आने वाले समय के तालिबान लड़ाकुआ का जिहड़ा अफगानिस्तान पर कब्जा है असर तो 100% पंजाब की भारत की खास करके राजनीति पर भी और जिहड़ा कि पाकिस्तान ते भारत के संबंधों के उत्ते वो पैना ही पैना। पर वो कैप्टन साहब का जिहड़ा ये बयान है इन्दे विच जिहड़ी कितना कितने जिहड़ी ये चिंता है चिंता तो वधेरे एक पॉलिटिक्स भी नज़र आउंदी है जिहड़ी बतौर एक भारतीय लीडर जिहड़ी है शो ऑफ होण दा दावा करदी है भी बड़ा खतरा हो जाणा जी सरहदां दे उत्ते क्योंकि पहलां दे पाकिस्तान नाल पहलां ही साडी किहड़ा कितने इन्हां दी भारतीयां दी ते पाकिस्तान नाल दी रोटी सांझी ते है नहीं पहलां ही वह भी इन्हां ते बंब बुंब सुट्टदे रहिंदे आ भी सुट्टदे रहिंदे आ ਉਹ ਲੋਕਾਂ ਨੂੰ ਦੱਸਣ ਦੀ ਬਜਾਏ ਪਹਿਲਾਂ ਨੂੰ ਖੁਦ ਚਾਹੀਦਾ ਹੈਗਾ ਵੀ ਕੀ ਡਰ ਹੈ ਕਿਹੜਾ ਕਿਹੜੀ ਗੱਲੋਂ ਇਹਨਾਂ ਨੂੰ ਲੱਗਦਾ ਵੀ ਇਹ ਖਤਰਾ ਬੜਾ ਵੱਡਾ ਹੋ ਜਾਣਾ ਉਹਨਾਂ ਦੇ ਆਪਣੇ ਮੁਲਕ ਦੇ ਕੋਈ ਆਪਣੇ ਹੈਗੇ ਆ ਮਸਲੇ ਜੇ ਤਾਂ ਤੁਸੀਂ ਕਿਸੇ ਸਮੇਂ ਅਫਗਾਨਿਸਤਾਨ ਦੇ ਉੱਤੇ ਜਾਂ ਉਹਨਾਂ ਦੀ ਜਿਹੜਾ ਕਿ ਢਾਂਚੇ ਦੇ ਉੱਤੇ ਕੋਈ ਵਾਧਾ ਕੀਤਾ ਜਾਂ ਕੋਈ ਇੰਟਰਫੇਅਰ ਕੀਤੀ ਆ ਫਿਰ ਤਾਂ ਹੁਣ ਲੱਗਿਆ ਵੀ ਲੈ ਹੁਣ ਉਹਨਾਂ ਦਾ ਟਾਈਮ ਆ ਗਿਆ ਫਿਰ ਤਾਂ ਇਹ ਡਰ ਵਾਲੀ ਗੱਲ ਆ ਜੇ ਤੁਸੀਂ ਆਪਣੇ ਘਰ ਵੱਸਦੇ ਹੋ ਆਪਣੇ ਘਰ ਵੱਸਣ ਉਹ ਕਬਜ਼ਾ ਕਰਨ ਜਾਂ ਸਰਕਾਰ ਕਰੇ ਆਪਾਂ ਕੀ ਲੈਣਾ ਦੇਣਾ ਤਾਂ ਇੱਥੋਂ ਲੱਗਦਾ ਵੀ ਕਿਸੇ ਨਾ ਕਿਸੇ ਹੋਰ ਲੈਵਲ 'ਤੇ ਕੈਪਟਨ ਸਾਹਿਬ ਇਹ ਬਿਆਨ ਦੇ ਰਹੇ ਹੈਗੇ ਆ ਜੀ। ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਪ੍ਰਗਟ ਸਿੰਘ ਜਿਹੜੇ ਕਿ ਉੱਗੇ ਹਾਕੀ ਖਿਡਾਰੀ ਨੇ ਓਲੰਪੀਅਨ ਨੇ ਅਤੇ ਹੁਣ ਜਿਹੜਾ ਹਾਕੀ ਦਾ ਰਿਵਾਈਵਲ ਪੰਜਾਬ ਦੇ ਵਿੱਚ ਹੋ ਰਿਹਾ ਉਹਨਾਂ ਦਾ ਵੀ ਸਿਹਰਾ ਉਹਨਾਂ ਨੂੰ ਦਿੱਤਾ ਜਾਂਦਾ ਪਰ ਆਪਾਂ ਗੱਲ ਕਰਦੇ ਉਹਨਾਂ ਦੇ ਰਾਜਨੀਤਿਕ ਸਫ਼ਰ ਦੀ। ਉਹਨਾਂ ਨੂੰ ਪੰਜਾਬ ਕਾਂਗਰਸ ਦਾ ਜਨਰਲ ਜਿਹੜਾ ਸਕੱਤਰ ਨਿਯੁਕਤ ਕਰ ਦਿੱਤਾ ਭਾਵ ਕਿ ਬਣਾ ਦਿੱਤਾ ਗਾ। ਕੀ ਲੱਗਦਾ ਕਿ ਇਸ ਦੇ ਨਾਲ ਜਿਹੜਾ ਸਿੱਧੂ ਧੜਾ ਉਹ ਜ਼ਿਆਦਾ ਮਜ਼ਬੂਤ ਹੋ ਜਾਊਗਾ ਕਿ ਟਿਕਟਾਂ ਉਹਨਾਂ ਦੇ ਧੜੇ ਨੂੰ ਜ਼ਿਆਦਾ ਮਿਲਣਗੀਆਂ ਜਾਂ ਕਿਹੋ ਜਿਹਾ ਸਿਨੈਰੀਓ ਬਣਾਊਗੀ ਇਹ ਪੰਜਾਬ ਕਾਂਗਰਸ ਦੀ? ਹਾਂਜੀ, ਜਿਸ ਤਰ੍ਹਾਂ ਹੁਣ ਅਸੀਂ ਆਪ ਹੀ ਸਹਿ ਸੁਭਾਅ ਸਮਝ ਸਕਦੇ ਹਾਂ ਕਿ ਪੰਜਾਬ ਦੀ ਜਿਹੜੇ ਕਿ ਕਾਂਗਰਸ ਜਿਹੜੀ ਹੈ ਪਾਰਟੀ ਇਹਦੇ 'ਚ ਕਾਫ਼ੀ ਵੱਡੀ
ਗੁੱਟਬਾਜ਼ੀ ਬਹੁਤ ਹੈ, ਉਹ ਪੰਜਾਬ ਪੱਧਰ ਤੇ ਵੀ ਹੈ, ਉਹ ਜ਼ਿਲ੍ਹਾ ਪੱਧਰ ਤੇ ਵੀ, ਉਹ ਪਿੰਡ ਪੱਧਰ ਤੇ ਵੀ ਹੈ। ਕਿਉਂਕਿ ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਹੈ, ਪਰ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਦੀ ਜਿਹੜੀ ਦਾਅਵੇਦਾਰੀ ਔਰ ਉਹਨਾਂ ਦੀ ਜਿਹੜੀ ਕਾਬਜ਼, ਜਿਹੜੀ ਉਹਨਾਂ ਦੇ ਕੋਲ ਕੁਰਸੀ ਹੈ, ਇਹ ਜਿਹੜੀ ਸੀਟ ਆ ਉਹਨਾਂ ਦੇ ਕੋਲੇ, ਇਹ ਅਹੁਦਾ ਹੈ, ਇਹਨੂੰ ਚੜਾਉਂਦੇ ਰਹਿੰਦੇ ਉਹਨਾਂ ਦੇ ਜਿਹੜੇ ਉਹ ਦੋਸਤ ਮਿੱਤਰ ਹੈ ਜਾਂ ਉਹਨਾਂ ਦੀ ਜਿਹੜੀ ਪਾਰਟੀ ਦੇ ਜਿਹੜੇ ਉਹਨਾਂ ਦੇ ਹਮਸਫ਼ਰ ਹੈ, ਜਿੱਦਾਂ ਜਿਹੜਾ ਕਿ ਬਾਜਵਾ ਸਾਹਿਬ ਹੈ ਜਾਂ ਕੁਛ ਹੋਰ ਜਿਹੜੇ ਵੱਡੇ ਅਧਿਕਾਰੀ, ਔਰ ਨਵਜੋਤ ਸਿੱਧੂ ਦਾ ਸਪਸ਼ਟ ਜਿਹੜਾ ਪ੍ਰਧਾਨਗੀ ਲੈਣ ਤੋਂ ਪਹਿਲਾਂ ਬਾਈ ਨੇਮ ਕਹਿੰਦਾ ਰਿਹਾ ਵੀ ਕੈਪਟਨ ਸਾਹਿਬ ਨੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ, ਔਰ ਲੋਕਾਂ ਦੇ ਨਾਲ ਜਿਹੜਾ ਇਹ ਧੋਖਾ ਹੋਇਆ ਜਾਪਦਾ, ਲੋਕਾਂ ਦੇ ਨਾਲ ਇੱਕ ਬੜਾ ਵੱਡਾ ਦਗਾ ਹੋਇਆ ਜਾਪਦਾ, ਤਾਂ ਉਸ ਤੋਂ ਬਾਅਦ ਨਵਜੋਤ ਸਿੱਧੂ ਦਾ ਪ੍ਰਧਾਨ ਚੁਣੇ ਜਾਣਾ, ਉਹ ਇੱਕ ਕੈਪਟਨ ਜਿਹੜਾ ਧੜਾ ਸੀਗਾ ਉਹਦੀ ਪਹਿਲੀ ਜਿੱਦਾਂ ਕਹਿ ਦਈਏ ਵੀ ਉਹ ਨਿਵਾਣ ਵੱਲ ਜਾਣ ਵਾਲੀ ਗੱਲ ਸੀਗੀ। ਔਰ ਦੂਸਰਾ ਕਦਮ ਜਿਹੜਾ ਹੈਗਾ ਉਹ ਪ੍ਰਗਟ ਸਿੰਘ ਨੂੰ ਉਹਨਾਂ ਨੇ ਪ੍ਰਧਾਨ ਜਿਹੜਾ ਕਿ ਜਨਰਲ ਸੈਕਟਰੀ ਬਣਾ ਕੇ ਉਹ ਇੱਕ ਹੋਰ ਜਿਹੜੀ ਆਪਦੀ ਹੋਰ ਜਿਹੜੀ ਇੱਕ ਪ੍ਰਾਪਤੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਧੜੇ ਹੈਗੇ ਆ ਉਹ ਧੜੇ ਸਾਨੂੰ ਲਗਾਤਾਰ ਦਿਸਦੇ ਰਹਿੰਦੇ ਆ। ਉਹ ਦੂਲੋ ਸ਼ਮਸ਼ੇਰ ਸਿੰਘ ਦੀ ਗੱਲ ਹੋਵੇ ਜਾਂ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਕਈ ਵਾਰੀ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਆ ਸੈਂਟਰ ਸਰਕਾਰ 'ਚ ਉਹਨਾਂ ਤੋਂ ਸ਼ਾਇਦ ਵੱਧ ਵੀ ਕਈ ਵਾਰੀ ਜਾਂ ਉਹਨਾਂ ਦੇ ਚੰਗੀ ਟੌਰ ਰੱਖਣ ਵਾਲੇ ਰਾਜਾ ਵੜਿੰਗ ਹੋਣ, ਹੈ ਨਾ, ਉਹ ਉਹਨਾਂ ਨੂੰ ਕੋਈ ਵੀ ਵੱਡੀ ਕੋਈ ਮੰਤਰੀ ਨਾ ਦੇਣੀ ਤਾਂ ਉਹ ਕੈਪਟਨ ਸਾਹਿਬ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਮਹਿੰਗੀ ਪੈਂਦੀ ਜਾਪਦੀ ਆ। ਔਰ ਪੰਜਾਬ ਦਾ ਕੈਪਟਨ 2017 ਦੇ ਵਿੱਚ ਤਾਂ ਬੜਾ ਸੋਹਣਾ ਜਿਹੜਾ ਉਹ ਨਾਰਾ ਲੱਗ ਗਿਆ ਸੀਗਾ ਔਰ ਲੋਕਾਂ ਨੇ ਵੋਟਾਂ ਵੀ ਪਾਈਆਂ, ਤਾਂ ਇਸ ਵਾਰ ਪੰਜਾਬ ਦਾ ਕੈਪਟਨ ਕੈਪਟਨ ਅਮਰਿੰਦਰ ਸਿੰਘ ਜਾਪਦਾ ਨਹੀਂ ਗਾ ਵੀ ਉਹ ਓਡੀ ਵੱਡੀ ਜਿਹੜੀ ਦਾਅਵੇਦਾਰੀ ਉਹ ਦੇ ਸਕਣਗੇ। ਹਾਂ, ਨਵਜੋਤ ਸਿੱਧੂ ਜਿਹੜੇ ਆ ਉਹ ਜ਼ਰੂਰ ਆਪਦਾ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਐਕਟਰ ਔਰ ਜਿਹੜੀ ਆਪਦੀ ਜਿਹੜੀ ਦਿੱਖ ਆ ਉਹਨੂੰ ਬਤੌਰ ਪ੍ਰੋ ਪੰਜਾਬ ਪ੍ਰੋ ਪੰਥ ਤੱਕ ਵੀ ਉਹ ਬਣਾਉਣ ਦੇ ਵਾਸਤੇ ਉਹ ਹਾਰ ਸ਼ਿੰਗਾਰ ਵੀ ਕਰ ਰਹੇ ਹੈ, ਜਕਾਰੇ ਵੀ ਲਾ ਰਹੇ ਹੈ, ਕਾਲੇ ਝੰਡੇ ਵੀ ਉਹਨਾਂ ਨੇ ਪਿਛਲੇ ਸਮੇਂ ਕਿਸਾਨੀ ਹੱਕ ਚਲਾਏ ਸੀਗੇ। ਪਰ ਲੋਕ ਐਡੇ ਮੇਰੇ ਖਿਆਲ 'ਚ ਵੀ ਭੋਲੇ ਨਹੀਂ ਹੋਣੇ ਚਾਹੀਦੇ, ਲੋਕ ਐਡੇ ਭੋਲੇ ਤਾਂ ਨਹੀਂ ਹੋਣੇ ਚਾਹੀਦੇ ਵੀ ਸਰਕਾਰ ਜਿਹੜੀ ਪਹਿਲਾਂ ਵੀ ਕਾਂਗਰਸ ਦੀ ਸੀ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਔਰ ਸਰਕਾਰ ਗਾਂਹ ਵੀ ਕਾਂਗਰਸ ਦੀ ਲਿਆਉਣਾ ਚਾਹੁੰਦੇ ਹੋ, ਚਾਹੇ ਨਵਜੋਤ ਸਿੱਧੂ ਆ ਜਾਏ, ਇਹ ਦੱਸੋ ਵੀ ਬਤੌਰ ਸਰਕਾਰ ਪੰਜਾਬ ਦਾ ਮਸਲਾ ਕਿਹੜਾ ਹੱਲ ਹੋਇਆ, ਕੀ ਬੇਦਬੀ ਦੇ ਦੋਸ਼ੀਆਂ ਨੂੰ ਸਜ਼ਾ ਮਿਲ ਗਈ ਹੈ, ਕੀ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਿਲਕੁਲ ਆਉਣੋ ਬੰਦ ਹੋ ਗਿਆ, ਕੀ ਪੰਜਾਬ ਦੇ ਵਿੱਚ ਉੱਚ ਅਧਿਕਾਰੀ ਜਿਹੜੇ ਬਰਗਾੜੀ ਬਹਿਬਲ ਕਲਾਂ ਗੋਲੀ ਕਾਂਡ ਜਾਂ ਬੇਅਦਬੀ ਮਾਮਲੇ ਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਗਏ ਸੀ ਜਾਂ ਕੁਛ ਵੱਡੇ ਘਰਾਣੇ ਕੀਤੇ ਗਏ ਸੀ ਜਿਨ੍ਹਾਂ ਦੇ ਵੱਲ ਉਂਗਲਾਂ ਕਰ ਕਰਕੇ ਕੈਪਟਨ ਸਾਹਿਬ ਕਹਿੰਦੇ ਸੀ ਮੈਂ ਜੇਲ੍ਹ 'ਚ ਤੁੰਨੂੰਗਾ, ਮੈਂ ਜੇਲ੍ਹ 'ਚ ਤੁੰਨੂੰਗਾ, ਹੁਣ ਉਹੀ ਗੱਲਾਂ ਨਵਜੋਤ ਸਿੰਘ ਸਿੱਧੂ ਕਰ ਰਹੇ ਆ। ਨਵਜੋਤ ਸਿੰਘ ਸਿੱਧੂ ਦਾ ਕੱਲ੍ਹ ਇੱਕ ਕਮੈਂਟ ਸੀਗਾ ਉਹਨੂੰ ਜਿਹੜਾ ਕਿ ਮੇਨਸਟ੍ਰੀਮ ਮੀਡੀਆ ਦੇ ਵਿੱਚ ਵੀ ਲੈਂਦਾ ਗਾ ਵੀ ਜਿਹੜੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਲੋਕਾਂ ਦੀਆਂ ਭਾਵਨਾਵਾਂ ਨੂੰ ਵਰਤਦੀਆਂ ਔਰ ਉਸ ਤੋਂ ਬਾਅਦ ਉਹਨਾਂ ਨੂੰ ਵਰਤਣ ਤੋਂ ਬਾਅਦ ਸੁੱਟ ਦਿੰਦੀਆਂ, ਇਹ ਗੱਲ ਨਵਜੋਤ ਸਿੱਧੂ ਨੇ ਕਹੀ, ਇਹ 'ਚ ਕੋਈ ਦੋ ਰਾਏ ਨਹੀਂ, ਸੱਚੀ ਗੱਲ ਹੈ। ਮੈਨੂੰ ਲੱਗਦਾ ਵੀ ਇਹ ਗੱਲ ਨਵਜੋਤ ਸਿੱਧੂ ਆਪਣੀ ਪਾਰਟੀ ਦੀ ਵੀ ਕਰ ਰਹੇ ਨਾਲ, ਤਾਂ ਜੇ ਤਾਂ ਨਵਜੋਤ ਸਿੰਘ ਸਿੱਧੂ ਵੀ ਉਹੀ ਰਾਹ 'ਤੇ ਤੁਰਨਾ ਚਾਹੁੰਦੇ ਆ ਤਾਂ ਲੋਕ ਸਿਆਣੇ ਆ, ਲੋਕ ਸੋਚਣਾ ਵੀ ਚਾਹੀਦਾ ਕਿਹੜਾ ਮਸਲਾ ਪੰਜਾਬ ਦਾ ਇਹ ਸਰਕਾਰ ਨੇ ਵੱਡਾ ਹੱਲਾ ਕਰਤਾ। ਅੱਧੇ ਤੋਂ ਵੱਧ ਸਮਾਂ ਇਹਨਾਂ ਨੂੰ ਕੋਰੋਨਾ ਦੀ ਜਿਹੜੀ ਹੈ ਉਹਨਾਂ ਵਾਸਤੇ ਲੱਕੀ ਰਿਹਾ, ਲੋਕਾਂ ਵਾਸਤੇ ਬਹੁਤ ਜ਼ਿਆਦਾ ਜਿਹੜਾ ਭਿਆਨਕ ਸੀਗਾ ਮਾੜਾ ਸੀਗਾ, ਪਰ ਸਰਕਾਰ ਵਾਸਤੇ ਲੱਕੀ ਤਾਂ ਰਿਹਾ ਵੀ ਮਨਪ੍ਰੀਤ ਸਿੰਘ ਬਾਦਲ ਆਉਂਦੇ ਸੀ ਖਜ਼ਾਨਾ ਖਾਲੀ ਹੈ, ਤੇ ਉਹ ਖਾਲੀ ਖਜ਼ਾਨਾ ਕਿਸੇ ਨੇ ਪੁੱਛਿਆ ਨਾ, ਲੰਗਰ ਸਿੱਖਾਂ ਨੇ ਲਾਤੇ, ਆਕਸੀਜਨ ਸਿੱਖਾਂ ਨੇ ਵਰਤਾਤੀ, ਸਮਾਜਿਕ ਸੰਸਥਾਵਾਂ ਨੇ ਜਿਹੜਾ ਇੱਕ ਦੂਜੇ ਦਾ ਹੱਥ ਵੰਡਾਇਆ, ਕੁਛ ਵੱਡੀਆਂ ਸ਼ਖਸੀਅਤਾਂ ਨੇ ਜਿੱਦਾਂ, ਤਾਂ ਸਰਕਾਰ ਨੂੰ ਕੁਛ ਬਹੁਤਾ ਕੁਛ ਕਰਨਾ ਨਹੀਂ ਪਿਆ। ਹਾਂ, ਇਹਨਾਂ ਨੇ ਲੋਕਾਂ ਨੂੰ ਪਟਾ ਹੀ ਜ਼ਰੂਰ ਮਾਰੇ ਆ, ਜਿਹਨੇ ਛਿਕਲੂ ਮੂੰਹ ਤੇ ਮਾਸਕ ਨਹੀਂ ਸੀ ਪਾਇਆ ਉਹਨਾਂ ਨੂੰ 1000-2000 ਤੱਕ ਦੇ ਜੁਰਮਾਨੇ ਜ਼ਰੂਰ ਲਾਏ ਆ, ਤਾਂ ਇਹ ਸਰਕਾਰ ਹੁਣ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਸ਼ਿੰਗਾਰ ਕੇ ਲਿਸ਼ਕਾ ਕੇ ਪੁਸ਼ਕਾ ਕੇ ਮਹਾਰਾਜਾ ਰਣਜੀਤ ਸਿੰਘ ਦੀ ਬਰਾਬਰੀ ਦਾ ਇੱਕ ਪਦਵੀ ਦੇਣੀ ਚਾਹੁੰਦੀ ਹੈ, ਤਾਂ ਲੋਕਾਂ ਨੂੰ ਸੋਚਣਾ ਪਊਗਾ ਵੀ ਉਹ ਪਹਿਲਾਂ ਪੰਜਾਬ ਦਾ ਕੈਪਟਨ ਸੀ, ਉਹ ਕਾਂਗਰਸ ਨੂੰ ਸੱਤਾ ਧਿਰ 'ਚ ਲੈ ਕੇ ਆਉਂਦਾ, ਹੁਣ ਨਵਜੋਤ ਸਿੰਘ ਸਿੱਧੂ ਪੰਜਾਬ ਦਾ ਹੋ ਜਾਊਗਾ, ਪਰ ਮਸਲਾ ਤੁਹਾਡਾ ਕਿਹੜਾ ਹੱਲ ਹੋਇਆ? ਸੋਹਾਂ ਖਾ ਕੇ ਮੁੱਕਰਨ ਵਾਲਿਆਂ ਨੂੰ ਤੁਸੀਂ ਫਿਰ, ਅਸੀਂ ਇਹ ਨਹੀਂ ਹੈਗਾ ਵੀ ਇਕੱਲੀ ਕਾਂਗਰਸ ਮਾੜੀ ਆ, ਪਰ ਜਿਹੜੀ ਸਰਕਾਰ ਇਸ ਵਕਤ ਜਿਹੜੀ ਪਾਰਟੀ ਸੱਤਾ ਦੇ ਵਿੱਚ ਆ, ਸਵਾਲ ਅਸੀਂ ਉਹਨੂੰ ਵੱਧ ਕਰਾਂਗੇ। ਜੀ ਸਹੀ ਹੈ, ਵਧਦੇ ਜੀ ਆਪਾਂ ਅਗਲੀ ਖਬਰ ਦੇ ਵੱਲ। ਪੈਗਾਸਸ ਦਾ ਮਾਮਲਾ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਹੈ, ਭਾਵੇਂ ਇਸ ਮਾਮਲਾ ਹੈ ਹੀ ਇਸ ਤਰ੍ਹਾਂ ਦਾ ਜਿਹੜਾ ਇੱਕ ਬੰਦੇ ਦੀ ਨਿੱਜਤਾ ਦੇ ਨਾਲ ਜੁੜਿਆ ਹੋਇਆ ਅਤੇ ਇਸ ਦੇ ਵਿੱਚ ਭਾਰਤੀ ਸਰਕਾਰ ਦੋਸ਼ੀ ਹੈ, ਪਰ ਭਾਰਤ ਸਰਕਾਰ ਨੇ ਇਹਦੇ ਵਿੱਚ ਆਪਣੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ ਜਿਹੜਾ ਉਸਨੇ ਅਦਾਲਤ ਦੇ ਵਿੱਚ ਆਪਣਾ ਹਲਫ਼ਨਾਮਾ ਦਰਜ ਕੀਤਾ ਹੈ। ਇਸ ਪੈਗਾਸਸ ਦੇ ਵਿੱਚ ਪੰਜਾਬ ਦੇ ਵੀ 4 ਸਿੱਖ ਪਤਵੰਤ ਹੈ, ਜਿਨ੍ਹਾਂ ਦੇ ਵਿੱਚ ਦੋ ਵਕੀਲ ਨੇ ਅਤੇ ਪੱਤਰਕਾਰ ਨੇ, ਉਹਨਾਂ ਦੇ ਵੀ ਨਾਂ, 3 ਵਕੀਲ ਨੇ ਅਤੇ 1 ਪੱਤਰਕਾਰ, ਉਹਨਾਂ ਦੇ ਵੀ ਨਾਂ ਇਹਦੇ ਵਿੱਚ ਸ਼ਾਮਿਲ ਨੇ ਕਿ ਉਹਨਾਂ ਦੇ ਫੋਨ ਟੇਪ ਕੀਤੇ ਗਏ ਆ। ਸੋ ਕੀ ਸੋਚਦੇ ਹੋ ਤੁਸੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਫਰਾਂਸ ਨੇ ਇਹਦੀ ਇਨਕੁਆਇਰੀ ਸ਼ੁਰੂ ਕੀਤੀ ਹੋਈ ਆ, ਭਾਰਤ ਸਰਕਾਰ ਦੇ ਵੀ ਕਿਤੇ ਇੱਥੋਂ ਪੈਰ ਤਿੜਕਣਗੇ ਜਾਂ ਉਹ ਇੰਨੀ ਮਜ਼ਬੂਤ ਆ ਕਿ ਉਹਨੂੰ ਇੱਕ ਇਸ ਤਰੀਕੇ ਦੀ ਕੋਈ ਗੱਲ ਉਹਨੂੰ ਕੋਈ ਪ੍ਰਭਾਵਿਤ ਹੀ ਨਹੀਂ ਕਰਨਾ ਉਹਨੂੰ? ਇਹ ਗੱਲ ਸਾਨੂੰ ਵੀ ਪਤਾ ਜੀ ਵੀ ਜਿਹੜਾ ਭਾਰਤ ਦੇ ਜਿੱਦਾਂ ਹੁਣ ਕੱਲ੍ਹ ਹੀ ਇੱਕ ਦਿਨ ਟੱਪਿਆ 15 ਤਰੀਕ ਆ ਅਗਸਤ ਮਹੀਨੇ ਦੀ,
ਉਹ ਦਿਨ ਨੂੰ ਬਹੁਤ ਵੱਡਾ ਕਰਕੇ ਜਿਹੜਾ ਕੋਈ ਸੈਲੀਬ੍ਰੇਟ ਕੀਤਾ ਜਾਂਦਾ, ਗਿੱਧੇ ਭੰਗੜੇ ਢੋਲ ਧਮਾਕੇ ਫੁੱਲ ਸੁੱਟੇ ਜਾਂਦੇ ਆ, ਝੰਡੇ ਲਹਿਰਾਏ ਜਾਂਦੇ ਆ, ਤਾਂ ਕਹਿੰਦੇ ਜੀ ਉਹ ਆਜ਼ਾਦੀ ਦਿਹਾੜਾ। ਹਾਲਾਂਕਿ ਉਹ ਅਸੀਂ ਸਾਨੂੰ ਵੀ ਪਤਾ ਵੀ ਉਹ ਕਿਹੜੀ ਆਜ਼ਾਦੀ ਔਰ ਕਿਹੜੀ ਜਿਹੜਾ ਕਿ ਸੁਤੰਤਰਤਾ ਦੀ ਗੱਲ ਕਰਦੇ ਔਰ ਕਿਸ ਤਰ੍ਹਾਂ ਉਹ ਜਿਹੜਾ ਦਿਨ ਬਣਿਆ ਹੈਗਾ, ਤਾਂ ਉਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਐਡਾ ਵੱਡਾ ਹਾਈਲਾਈਟ ਹੋ ਜਾਣਾ, ਉਹ ਭਾਰਤ ਦੇ ਵਾਸਤੇ ਜਿਹੜੀ ਇੱਕ ਸੋ ਕਾਲਡ ਆਜ਼ਾਦੀ ਦਿਵਸ ਜਿਹੜਾ ਮਨਾਇਆ ਜਾਂਦਾ ਔਰ ਆਜ਼ਾਦੀ ਜਿਹੜੀ ਭਾਰਤ ਦੀ ਆ ਉਹ ਤੁਸੀਂ ਆਪ ਦੇਖ ਲਓ ਵੀ ਕਿੰਨੀ ਕੁ ਹੈ। ਪੱਤਰਕਾਰ ਨੂੰ ਪੱਤਰਕਾਰਤਾ ਕਰਨ ਦੀ ਆਜ਼ਾਦੀ ਨਹੀਂ, ਉਹਦੀ ਜਸੂਸੀ ਕੀਤੀ ਜਾ ਰਹੀ ਹੈ। ਇੱਕ ਵਕੀਲ ਨੂੰ ਜਿਹੜਾ ਇੱਕ ਜਿਹੜਾ ਕਿ ਕਾਨੂੰਨੀ ਲੜਾਈ ਲੜਦਾ ਉਹ ਭਾਰਤੀ ਸੰਵਿਧਾਨ ਦੇ ਅਧੀਨ ਲੜਦਾ, ਕੋਈ ਵੱਖਰੀ ਗੱਲ ਤਾਂ ਕਰਦਾ ਨੀਗਾ, ਉਹਨੂੰ ਪੱਤਰਕਾਰਤਾ ਕਰਨ ਦੀ ਆਜ਼ਾਦੀ ਨਹੀਂ ਹੈਗੀ। ਔਰ ਅਗਲੀ ਗੱਲ ਆ ਵੀ ਜਿਹੜੇ ਕੁਛ ਹੋਰ ਆਗੂ ਹੈਗੇ, ਕੋਈ ਸਮਾਜਿਕ ਆਗੂ ਨੇ, ਕੋਈ ਧਾਰਮਿਕ ਆਗੂ ਨੇ, ਉਹਨਾਂ ਨੂੰ ਥੰਮਦੀ ਗੱਲ ਕਰਨ ਦੀ ਆਜ਼ਾਦੀ ਨਹੀਂ ਹੈਗੀ, ਤਾਂ ਇੱਕ ਆਪਣੇ ਆਪ ਦੇ ਵਿੱਚ ਜਿਹੜਾ ਭਾਰਤ ਦੀ ਸੋ ਕਾਲ ਆਜ਼ਾਦੀ ਹੈ ਬੜੇ ਵੱਡੇ ਸਵਾਲਾਂ 'ਚ ਘਿਰ ਜਾਂਦੀ ਆ। ਔਰ ਜਦੋਂ ਉਹਦੀ ਜਾਂਚ ਹੋਵੇ ਤਾਂ ਜਾਂਚ ਤੋਂ ਭੱਜਿਆ ਜਾਵੇ ਤਾਂ ਤੋ ਸਪਸ਼ਟ ਹੋ ਜਾਂਦਾ ਵੀ ਚੋਰ ਜਿਹੜਾ ਹੈ ਉਹ ਉਹਦੀ ਦਾੜੀ ਦੇ ਵਿੱਚ ਤਿਣਕਾ ਹੈ, ਹੁਣ ਤਾਂ ਚੋਰ ਨੇ ਦਾੜੀ ਵੀ ਵਧਾ ਲਈ ਹੈ ਸੁਖਨਾ ਨੂੰ ਪਤਾ। ਤਾਂ ਇਹ ਸਰਕਾਰ ਜਿਹੜੀ ਹੈ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ, ਸਾਨੂੰ ਪਤਾ ਵੀ ਇਹਨੂੰ ਆਖਿਰ ਕੀ ਲੋੜ ਪਈ ਹੈ। ਹਾਲਾਂਕਿ ਜਿਹੜੇ ਲੋਕਾਂ ਦੇ ਹੁਣ ਜਿਹੜੇ ਸਾਡੇ ਭਾਈਚਾਰੇ ਦੇ ਸਿੱਖ ਭਾਈਚਾਰੇ ਦੇ ਨਾਲ ਜੁੜੇ ਹੋਏ ਕੁਝ ਲੋਕਾਂ ਦੇ ਜਿਹੜੇ ਨਾਮ ਸਾਹਮਣੇ ਆਏ ਨੇ, ਕੋਈ ਬਹੁਤ ਵੱਡੇ ਖੱਬੀ ਖਾਨ ਨਹੀਂ ਹੈਗੇ, ਆਪਣੀ ਕਿਰਤ ਕਮਾਈ ਕਰਦੇ ਆਪਣੇ ਸਾਧਨਾਂ ਰਾਹੀਂ, ਉਹ ਪੱਤਰਕਾਰਤਾ ਕਰਦੇ ਆ, ਪੰਥ ਪੰਜਾਬ ਦੀ ਗੱਲ ਕਰਦੇ ਆ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਤਾਂ ਕਿਹੜੀ ਗੱਲ ਹੈ ਜਿਹੜੀ ਉਹਨਾਂ ਦੇ ਵਿੱਚ ਇਹਨਾਂ ਨੂੰ ਅਜਿਹੀ ਜਾਪਦੀ ਵੀ ਉਹਨਾਂ ਦੀ ਜਸੂਸੀ ਕੀਤੀ ਜਾਵੇ? ਤਾਂ ਇਹਨਾਂ ਨੂੰ ਸਪਸ਼ਟ ਦੱਸਣਾ ਚਾਹੀਦਾ, ਪਹਿਲੀ ਗੱਲ ਕਿਸੇ ਦੇ ਕੋਲ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਦੀ ਜਸੂਸੀ ਕਰਨ ਦਾ। ਫਿਰ ਜੇ ਜਾਂਚ ਜੇ ਇਹਨਾਂ ਨੇ ਕੀਤੀ ਨਹੀਂ ਤਾਂ ਹਿੱਕ ਠੋਕ ਕੇ ਕਰਨ ਵੀ ਅਸੀਂ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ, ਇੱਥੇ ਆਜ਼ਾਦੀ ਹੈ ਜੀ, ਇੱਥੇ ਫਰੀਡਮ ਆਫ ਸਪੀਚ ਆ, ਬੋਲੋ ਤੁਸੀਂ ਜਿਹੜਾ ਮਰਜ਼ੀ ਅਧਿਕਾਰਾਂ ਦੀ ਗੱਲ ਕਰ ਸਕਦਾ, ਬੋਲਣ ਤੇ ਵੀ ਆਜ਼ਾਦੀ ਨਹੀਂ ਹੈਗੀ, ਵਿਚਾਰ ਰੱਖਣ ਤੇ ਆਜ਼ਾਦੀ ਨਹੀਂ ਹੈਗੀ। ਭਾਰਤੀ ਕਾਨੂੰਨੀ ਧਾਰਾ ਦੇ ਅਨੁਸਾਰ ਕੋਈ ਵਕੀਲ ਵਕਾਲਤ ਨਹੀਂ ਕਰ ਸਕਦਾ ਔਰ ਉਹਦੀ ਜਸੂਸੀ ਕੀਤੀ ਜਾ ਰਹੀ ਆ, ਤਾਂ ਇਹ ਸਭ ਤੋਂ ਜੀ ਵੱਡਾ ਸਵਾਲ ਆ ਵੀ ਇਹਦਾ ਮਤਲਬ ਚੋਰ ਦੀ ਦਾੜੀ ਤਿਨਕਾ ਔਰ ਗਲਤ ਕੰਮ ਹੋਇਆ, ਵੱਡੇ ਪੱਧਰ ਤੇ ਕੁਝ ਗਲਤ ਹੋਇਆ। ਬੇਸ਼ੱਕ ਅਜੇ 4 ਨਾਮ ਹੀ ਸਾਹਮਣੇ ਆਏ ਆ, ਇਹ 4,000 ਨਾਮ ਸਾਹਮਣੇ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਹੋ ਸਕਦਾ ਤੁਸੀਂ ਤੇ ਅਸੀਂ ਵੀ ਉਹਦੇ 'ਚ ਸ਼ਾਮਿਲ ਹੋਈਏ। ਤਾਂ ਇੱਥੋਂ ਸਪਸ਼ਟ ਆ ਵੀ ਡਰ ਬਹੁਤ ਆ, ਡਰ ਕਿਸ ਗੱਲ ਦਾ ਖਾਂਦਾ ਇਹਨਾਂ ਨੂੰ, ਹੁਣ ਇਹ ਇਹਨਾਂ ਨੂੰ ਵੀ ਪਤਾ ਔਰ ਸਾਨੂੰ ਵੀ ਪਤਾ, ਉਹ ਤਾਂ ਖਾਂਦਾ ਵੀ ਅਸੀਂ ਸਾਡੇ ਜਿਹੜੀਆਂ ਐਨਕਾਂ ਲੱਗੀਆਂ ਹੋਈਆਂ ਉਹ ਰਾਸ਼ਟਰਵਾਦ ਦੀਆਂ ਐਨਕਾਂ ਨਹੀਂ ਹੈਗੀਆਂ, ਸਾਡੇ ਜਿਹੜੀਆਂ ਐਨਕਾਂ ਲੱਗੀਆਂ ਉਹ ਅਸੀਂ ਸਪਸ਼ਟ ਕਰਦੇ ਵੀ ਆਹ ਫਲਾਣੇ ਭਾਈਚਾਰੇ ਦਾ, ਇਹ ਫਲਾਣੇ ਦਾ, ਇਹ ਆਪਣੀ ਕਰਕੇ ਖਾਂਦਾ, ਇਹਦੇ ਨਾਲ ਧੱਕਾ ਹੋ ਰਿਹਾ, ਇਹਦੀ ਸਜ਼ਾ ਪੂਰੀ ਹੋ ਗਈ ਹੈ, ਬੰਦੇ ਨੂੰ ਜੇਲ੍ਹ 'ਚੋਂ ਬਾਹਰ ਕੱਢਣਾ, ਕਾਨੂੰਨੀ ਅਨੁਸਾਰ ਜਿਹੜਾ ਬੰਦਾ ਕੋਈ ਵਕਾਲਤ ਕਰ ਰਿਹਾ ਉਹਦੀ ਜਸੂਸੀ ਕਰਾਉਣੀ ਹੈ, ਕਿੱਡੀ ਕੁ ਵੱਡੀ ਆਜ਼ਾਦੀ ਹੈ ਔਰ ਕਿਹੜੀ ਸੁਤੰਤਰਤਾ ਦੀ ਗੱਲ ਭਾਰਤ ਦੇ ਵਿੱਚ ਕੀਤੀ ਜਾ ਰਹੀ ਹੈ? ਜੇ ਨਹੀਂ ਹੈ ਜਸੂਸੀ ਕੀਤੀ ਇਹਨਾਂ ਨੇ ਤਾਂ ਹਿੱਕ ਟੋਕ ਕੇ ਕਹਿਣ, ਭਾਰਤੀ ਅਦਾਲਤਾਂ ਤੋਂ ਜਾਂਚ ਕਰਾ ਲੈਣ, ਸਬੂਤ ਪੇਸ਼ ਹੈ ਜੀ। ਅੱਗੇ ਗੱਲ ਕਰਦੇ ਹਾਂ 15 ਅਗਸਤ ਦੀ। ਬੀਤੇ ਕੱਲ 15 ਅਗਸਤ ਨਿਕਲ ਕੇ ਗਿਆ, ਵੈਸੇ ਤਾਂ ਬੀਤੇ ਕੱਲ ਦੇ 15 ਅਗਸਤ ਤੋਂ ਬਾਅਦ ਕਿਸੇ ਇੱਕ ਹੋਰ ਮੁਲਕ ਦੇ ਲਈ ਵੀ ਇੱਕ ਆਜ਼ਾਦੀ ਦਿਹਾੜਾ ਹੋਵੇਗਾ ਜਿਹਦੇ ਵਿੱਚ ਅਫਗਾਨਿਸਤਾਨ ਸ਼ਾਮਿਲ ਹੋ ਗਿਆ। ਸ਼ਾਇਦ ਇਹ ਆਜ਼ਾਦੀ ਦਿਹਾੜਾ ਭਾਰਤ ਵਾਲਿਆਂ ਦਾ ਆਜ਼ਾਦੀ ਦਿਹਾੜੇ ਨੂੰ ਥੋੜ੍ਹਾ ਕਿਰਕਿਰਾ ਕਰ ਦਿਆ ਕਰੇ, ਕਿਉਂਕਿ ਉਹਨਾਂ ਦੇ ਨਾਲ ਭਾਂਡਾ ਸਾਂਝਾ ਔਖੇ ਹੋ ਕੇ ਕਰਨਗੇ, ਕਰਨਗੇ ਤਾਂ ਸਹੀ। ਇਸ ਦਿਨ ਨੂੰ ਕਾਲੇ ਦਿਨ ਦੇ ਤੌਰ ਦੇ ਉੱਤੇ ਮਨਾਇਆ ਜਾਂਦਾ ਦਲ ਖਾਲਸਾ ਦੇ ਵੱਲੋਂ। ਅੰਮ੍ਰਿਤਸਰ ਦੇ ਵਿੱਚ ਉਹ ਆਪਣਾ ਮੁਜ਼ਾਹਰਾ ਕਰ ਰਹੇ ਸੀ, ਉਹਨਾਂ ਦੇ ਆਗੂਆਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਅਤੇ ਫਿਰ ਕੁਝ ਕੁ ਨੂੰ ਰਿਹਾਅ ਕਰਤਾ। ਸੋ ਹਰ ਵਾਰ ਹੀ ਉਹਨਾਂ ਨੂੰ ਇਸ ਤਰ੍ਹਾਂ ਟੋਰਚਰ ਕੀਤਾ ਜਾਂਦਾ ਹੈ, ਚੱਕ ਲਿਆ ਜਾਂਦਾ ਹੈ, ਉਹਨਾਂ ਨੂੰ ਮੁਜ਼ਾਹਰਾ ਨਹੀਂ ਕਰਨ ਦਿੱਤਾ ਜਾਂਦਾ। ਮੰਨਿਆ ਕਿ ਦੂਜੇ ਰਾਜਾਂ ਦੇ ਵਿੱਚ ਤਾਂ ਬੀਜੇਪੀ ਦੀਆਂ ਸਰਕਾਰਾਂ, ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਕੀ ਹਮੇਸ਼ਾ ਇੱਦਾਂ ਹੋ ਜਾਂਦੇ ਕਿ ਪੰਜਾਬ ਪੁਲਿਸ ਨੂੰ ਭੇਜ ਦਿੰਦੇ ਆ ਕਿ ਜਾਓ ਇਹਨਾਂ ਨੂੰ ਚੱਕ ਲਓ ਅਤੇ ਮੁਜ਼ਾਹਰਾ ਕਰਨ ਨੂੰ ਰੋਕੋ। ਜੀ ਬਿਲਕੁਲ, ਇਹ ਹੁਣ ਉਹੀ ਗੱਲ ਹੈ ਵੀ ਹਾਲਾਂਕਿ ਜੇ ਇਸੇ ਮੁਲਕ ਦੇ ਵਿੱਚ ਕੁਛ ਹੋਰ ਜਿਹੜੀ ਧਿਰਿਆ ਕੁਛ ਵੱਧ ਗਿਣਤੀ ਦੇ ਲੋਕਾਂ ਨਾਲ ਸੰਬੰਧਿਤ ਨੇ, ਜਾਂ ਜਿਹੜੀ ਇਸ ਵਕਤ ਕਾਬਜ਼ ਧਿਰਿਆ ਬੀਜੇਪੀ ਉਹ ਆਪਣਾ ਝੰਡਾ ਲਹਿਰਾਵੇ, ਭਗਵਾਂ ਝੰਡਾ ਜਿਹਦਾ ਕੋਈ ਇਤਿਹਾਸਿਕ ਜਿਹੜਾ ਕਿ ਪੱਖ ਨਹੀਂ ਹੈਗਾ, ਕੋਈ ਧਰਮ ਇਤਿਹਾਸ ਨਹੀਂ ਹੈਗਾ, ਜੇ ਅਸੀਂ ਫਿਰ ਵੀ ਚਲੋ ਹਿੰਦੂ ਧਰਮ ਦੀ ਗੱਲ ਕਰ ਲਈ, ਉਹਨਾਂ ਜਿਹੜਾ ਕੋਈ ਜਿਹੜਾ ਕਿ ਰਾਮਚੰਦਰ ਜੀ ਦੇ ਨਾਲ ਜਾਂ ਕਿਸੇ ਹੋਰ ਜਿਹੜੇ ਦੇਵੀ ਦੇਵਤੇ ਦੇ ਨਾਲ ਸੰਬੰਧਿਤ ਜਿਹੜਾ ਕੋਈ ਝੰਡਾ ਆ ਉਹ ਸਤਿਕਾਰ ਯੋਗ ਆ, ਉਹਨੂੰ ਰੱਬ ਦੀ ਤਰ੍ਹਾਂ ਪੂਜਣ, ਉਹਨਾਂ ਦਾ ਅਧਿਕਾਰ ਆ। ਪਰ ਇੱਕ ਅਜਿਹੀ ਜਿਹੜੀ ਕਿ ਇੱਕ ਅਜਿਹੇ ਟੋਲੇ ਦਾ ਝੰਡਾ ਜਿਹਦਾ ਕੋਈ ਇਤਿਹਾਸ ਨਹੀਂ ਹੈਗਾ, ਜਿਹਦਾ ਇਤਿਹਾਸ ਇਸ ਤਰ੍ਹਾਂ ਦਾ ਵੀ ਇਹਨੇ ਸਦਾ ਲੋਕਾਂ ਦੇ ਵਿੱਚ ਵੰਡੀਆਂ ਪਾਈਆਂ ਨੇ, ਰਾਮ ਨਾਮ ਦੇ ਨਾਮ ਦੇ ਉੱਤੇ ਲੋਕਾਂ ਨੂੰ ਮਾਰਿਆ, ਕੁੱਟਿਆ, ਬੱਚੀਆਂ ਦੇ ਬਲਾਤਕਾਰ ਤੱਕ ਕੀਤੇ ਹੈ ਔਰ ਬੜੀ ਨਫ਼ਰਤ ਦੀ ਰਾਜਨੀਤੀ ਕੀਤੀ ਹੈ। ਮੇਰੇ ਸਾਹਮਣੇ ਇੱਕ ਵੀਡੀਓ ਹੈ, ਇਹ ਮੈਂ ਤੁਹਾਨੂੰ ਦਿਖਾਉਣਾ। ਇਹ ਵੀਡੀਓ ਜਿਹੜੀ ਹੈ ਕਿਸਾਨਾਂ ਦਾ ਹਮਾਇਤੀ ਇੱਕ ਇੰਸਟਾਗ੍ਰਾਮ ਦੇ ਉੱਤੇ ਖਾਤਾ ਟਰੈਕਟ ਟੂ ਟਵਿੱਟਰ, ਜਿਨ੍ਹਾਂ ਦੀ ਪਿਛਲੇ ਸਮੇਂ ਭਾਰਤੀ ਜਿਹੜਾ ਕਿ ਮੇਨਸਟ੍ਰੀਮ ਮੀਡੀਆ ਜਿਹੜਾ 24 ਘੰਟੇ ਮੋਦੀ ਮੋਦੀ ਕਰਦਾ, ਇਹਨਾਂ ਨੇ ਉਸ ਟਰੈਕਟ ਟੂ ਟਵਿੱਟਰ ਦੇ ਉੱਤੇ 2 ਕਰੋੜ ਦਾ ਜਿਹੜਾ ਮਾਣਹਾਨੀ ਦਾ ਜਿਹੜਾ ਕੇਸ ਠੋਕਿਆ। ਔਰ ਉਹ ਤਾਂ ਠੁੱਕਿਆ ਵੀ ਉਹ ਟਰੈਕਟਰ ਟੂ ਟਵਿੱਟਰ ਇਹਨਾਂ ਨੂੰ ਆਉਂਦਾ ਸੀ ਵੀ ਇਹ ਦਲਾਲ ਹੈ ਮੋਦੀ ਦਾ, ਔਰ ਸ਼ਬਦ ਸਾਨੂੰ ਲੱਗਦਾ ਸੀ ਵੀ ਸ਼ਾਇਦ ਗਲਤ ਵੀ ਨਹੀਂ ਹੈਗੇ। ਦਲਾਲ ਕੌਣ ਹੁੰਦਾ ਜਿਹੜਾ ਆਪਦੇ ਲਾਲਚ ਵੱਸ ਗਲਤ ਚੀਜ਼ ਨੂੰ ਵੀ ਸਹੀ ਕਰਕੇ
ਵੇਚ ਦੇਵੇ ਉਹਨੂੰ ਲੋਕਾਂ ਅੱਗੇ ਜਿਹੜਾ ਕਿ ਪੇਸ਼ ਕਰੇ ਵੀ ਬੜੀ ਚੰਗੀ ਆ ਜੀ, ਉਹ ਮਾੜੀ ਚੀਜ਼ ਨੂੰ ਵੀ ਜਿਹੜਾ ਭੋਲੇ ਲੋਕਾਂ ਨੂੰ ਠੱਗਣ ਦੇ ਵਿੱਚ ਮਸਾਇਕ ਹੁੰਦਾ। ਆਹ ਸਾਹਮਣੇ ਇੱਕ ਵੀਡੀਓ ਸ਼ਾਇਦ ਇੱਥੇ ਕੈਮਰੇ ਦੇ ਵਿੱਚ ਦਿਸ ਜਾਵੇ, ਭਾਰਤੀ ਤਿਰੰਗਾ ਝੰਡਾ ਜਿਹੜਾ ਥੱਲੇ ਹੈ ਔਰ ਜਿਹੜਾ ਬੀਜੇਪੀ ਦਾ ਝੰਡਾ ਹੈਗਾ ਭਗਵਾ ਝੰਡਾ ਸੰਘੀਆਂ ਦਾ, ਉਹ ਜਿਹੜਾ ਉੱਤੇ ਝੂਲ ਰਿਹਾ, ਉਹ ਇੱਥੋਂ ਸਪਸ਼ਟ ਹੋ ਜਾਂਦਾ ਵੀ ਜੇ ਕੁਛ ਜਿਹੜੇ ਕੋਈ ਸਿੱਖ ਨੌਜਵਾਨ ਆ, ਕੋਈ ਸਿੱਖ ਜਥੇਬੰਦੀਆਂ, ਜੇ ਆਪਣੇ ਧਾਰਮਿਕ ਝੰਡੇ ਨੂੰ ਜਿਸ ਝੰਡੇ ਦੀ ਬਦੌਲਤ ਅੱਜ ਇਹ ਮੁਲਕ ਆਜ਼ਾਦੀ ਦਾ ਨਿੱਘ ਮਾਣ ਰਿਹਾ ਹੈ, ਜਿਸ ਝੰਡੇ ਦੀ ਬਦੌਲਤ ਅੱਜ ਵੀ ਇਹ ਜਿਹੜੇ ਦਿਹਾੜੇ ਮਨਾਏ ਜਾ ਰਹੇ ਨੇ, ਜਿਸ ਝੰਡੇ ਦੀ ਬਦੌਲਤ ਇਹਨਾਂ ਕੌਮਾਂ ਨੂੰ ਰੱਖਿਆ ਮਿਲੀ ਹੈ, ਬਹੁ ਬੇਟੀਆਂ ਬਚਾਈਆਂ ਗਈਆਂ, ਇਤਿਹਾਸਕ ਪੱਖ ਆ ਜਿਹੜਾ ਅਸੀਂ ਮਿਹਣਾ ਨਹੀਂ ਕਦੇ ਮਰਦੇ ਹੁੰਦੇ, ਇਤਿਹਾਸਕ ਪੱਖ ਆ ਉਹ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ। ਉਹ ਜੇ ਕਿਸੇ ਕੁਝ ਨੌਜਵਾਨਾਂ ਨੇ ਜਾ ਕੇ ਲਾਲ ਕਿਲੇ ਦੇ ਉੱਤੇ, ਉਹ ਹਾਲਾਂਕਿ ਉਹ ਸਿਰਫ ਝੰਡੀ ਸੀ, ਨਿਸ਼ਾਨ ਸਾਹਿਬ ਨਹੀਂ ਸੀ, ਨਾ ਉੱਤੇ ਉਹਦੇ ਖੰਡਾ ਸਾਹਿਬ ਲੱਗਿਆ ਹੋਇਆ ਸੀ, ਸਿਰਫ ਕਿਹੜੀ ਰੰਗ ਦੀਆਂ ਝੰਡੀਆਂ ਸੀ, ਨੌਜਵਾਨਾਂ ਦੇ ਹੱਥਾਂ ਸੀ, ਕਿਸੇ ਦੇ ਹੱਥ 'ਚ ਕਿਸਾਨੀ ਝੰਡੀ ਸੀ, ਕਿਸੇ ਦੇ ਹੱਥ 'ਚ ਉਹ ਸੀ, ਕਈਆਂ ਦੇ ਤਿੰਨਾਂ ਰੰਗਾਂ ਵਾਲੀ ਵੀ ਸੀ, ਜਿਹਦੇ ਹੱਥ 'ਚ ਜੋ ਸੀ ਉਹ ਲੈ ਕੇ ਉੱਥੇ ਚੜ ਗਿਆ, ਲਹਿਰਾਇਆ ਗਿਆ। ਉਹਨਾਂ ਉੱਤੇ ਇਸ ਤਰ੍ਹਾਂ ਦੀਆਂ ਧਾਰਾਂ ਲਾਈਆਂ ਵੀ ਇਹ ਜੀ ਬਸ ਪਤਾ ਨਹੀਂ ਕਿੱਡੀ ਕੁ ਵਾਰੀ ਕੋਈ ਗਲਤ ਫੌਜ ਆ ਗਈ, ਗਲਤ ਸਾਜਿਸ਼ ਹੋ ਗਈ ਆ, ਉਹ ਚਾਹੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਐਕਟਰ ਦੀਪ ਸਿੱਧੂ ਹੋਵੇ ਜਾਂ ਲੱਖਾ ਸਧਾਣਾ ਹੋਵੇ ਜਾਂ ਕੋਈ ਹੋਰ ਨੌਜਵਾਨ ਹੋ, ਉਹਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਬੜਾ ਹੱਲਾਵਲ ਜਿਹੜਾ ਕਿ ਉਹ ਜਿਹੜਾ ਕਿ ਹਮਲਾ ਕੀਤਾ ਔਰ ਸਖ਼ਤ ਤੋਂ ਸਖ਼ਤ ਧਾਰਾਵਾਂ ਲਾਈਆਂ ਵੀ ਇਹਨਾਂ ਦੇ UAP ਤੋਂ ਵੀ ਸਖ਼ਤ ਧਾਰਾ ਕਿ ਤੂੰ ਨਵੀਂ ਬਣਾ ਕੇ ਵੀ ਲਾ ਦਿਓ ਵੀ ਸਾਰੀ ਉਮਰ ਜੇਲ੍ਹ ਚੋਂ ਨਾ ਨਿਕਲਣ, ਕਿਉਂ ਜੀ ਇਹਨਾਂ ਨੇ ਝੰਡਾ ਬੜਾ ਵੱਖਰਾ ਚਲਾਤਾ ਉੱਥੇ, ਔਰ ਉਹੀ ਝੰਡਾ BJP ਦੇ ਬੰਦੇ ਚਲਾਉਂਦੇ ਆ ਔਰ ਉਹਨਾਂ ਨੂੰ ਕੁਛ ਨਹੀਂ ਜੀ, ਉਹ ਬੜੇ ਵੱਡੇ ਦੇਸ਼ ਭਗਤ ਆ ਜੀ। ਜਿਹੜਾ ਇੱਕ ਗੈਂਗ ਹੈ ਭਾਰਤ ਦੇ ਵਿੱਚ ਕੜੀ ਨਿੰਦਾ ਕਰਦੇ ਆ, ਤਾਂ ਇਸ ਸਮੇਂ ਉਹ ਕੜੀ ਨਿੰਦਾ ਗੈਂਗ ਕਿੱਥੇ ਆ, ਉਹ ਕਿਉਂ ਹੁਣ ਨਹੀਂ, ਕਿਉਂ ਨਹੀਂ ਨਿੰਦਾ ਕਰਦਾ ਵੀ ਭਾਰਤੀ ਝੰਡਾ ਥੱਲੇ ਆ ਔਰ ਇਹਨਾਂ ਦਾ ਸੰਘੀਆਂ ਦਾ ਝੰਡਾ ਜਿਹੜਾ BJP ਤੋਂ ਉੱਪਰ ਆ? ਤਾਂ ਜੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਲ ਖਾਲਸਾ ਜਿਹੜੀ ਪੰਥ ਦੀ ਬੜੀ ਸਤਿਕਾਰਯੋਗ ਜਥੇਬੰਦੀ ਹੈ, ਜਿਨ੍ਹਾਂ ਦੇ ਜਿਹੜੇ ਕਿ ਆਗੂ ਸਾਹਿਬਾਨ ਨੇ ਸਿੱਖ ਪੰਥ ਦੀ ਖਾਤਰ ਉਮਰਾਂ ਜੇਲ੍ਹਾਂ ਦੇ ਵਿੱਚ ਗਾਲੀਆਂ ਨੇ, ਉਮਰਾਂ ਜਿਹੜੀਆਂ ਨੇ ਜਲਾਵਤਨੀ ਹੋ ਕੇ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਨਜ਼ਰਬੰਦ ਰਹਿ ਕੇ ਦੇਸ਼ ਨਿਕਾਲਾ ਦਿੱਤਾ ਗਿਆ, ਉਹਨਾਂ ਨੇ ਉਮਰਾਂ ਗਾਲੀਆਂ ਨੇ, ਜੋ ਇੱਕ ਧਰਮ ਦੇ ਨਿਸ਼ਾਨ ਸਾਹਿਬ ਨੂੰ ਉਹ ਸਲਾਮੀ ਦੇਣਾ ਚਾਹੁੰਦੇ, ਉਹ ਸਿਰ ਝੁਕਾਉਣਾ ਚਾਹੁੰਦੇ ਆ, ਤਾਂ ਉਹ ਤੁਹਾਡੇ ਨਾਲ ਉਹਦੀ ਕੀ ਬਰਾਬਰੀ ਹੈ? ਕੇਸਰੀ ਨਿਸ਼ਾਨ ਸਾਹਿਬ ਜਿਹੜਾ ਸੂਰਜ ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਜਿੰਨੇ ਮੁਲਕ ਆ, ਜਿੰਨੇ ਸਥਾਨ ਆ, ਉੱਥੇ ਝੂਲਦਾ, ਤੁਹਾਡਾ ਇਹ ਝੰਡਾ ਇੱਕ ਮੁਲਕ ਦਾ ਝੰਡਾ, ਤੁਸੀਂ ਚਲਾਓ ਆਪਣਾ, ਉਹਨੂੰ ਤੁਸੀਂ ਇੱਕ ਦਿਨ ਸਲਾਮੀ ਦਿਓ, 2 ਦਿਨ ਦਿਓ, 4 ਦਿਨ ਦਿਓ, ਔਰ ਜਿਹੜਾ ਤੁਸੀਂ ਸ਼ਾਮ ਨੂੰ ਲਾਹ ਲੈਂਦੇ ਹੋ, ਉਹ ਕੇਸਰੀ ਨਿਸ਼ਾਨ ਜਿਹੜਾ ਦੇਸ਼ ਦੀਆਂ, ਇਸ ਦੇਸ਼ ਦੀਆਂ ਹੱਦਾਂ ਸਰਹੱਦਾਂ ਤੇ ਵੀ ਝੂਲਦਾ, ਉਹਨਾਂ ਹੱਦਾਂ ਸਰਹੱਦਾਂ ਤੇ ਵੀ ਝੂਲਦਾ ਜਿਹੜੇ ਤੁਹਾਡੇ 200-200 ਸਾਲ ਅੱਗੇ ਬੈਠੇ ਆ, ਤਾਂ ਇਹ ਤੋਂ ਸਿਰਫ ਇੱਕ ਨਫ਼ਰਤ ਹੈ। ਔਰ ਵੱਡੀ ਗੱਲ ਇਹ ਆ ਵੀ ਇਹਨਾਂ ਦੇ ਜ਼ਿਹਨ ਦੇ ਵਿੱਚ ਇਹ ਨਿਸ਼ਾਨ ਸਾਹਿਬ ਨੂੰ ਸਲਾਮੀ ਦੇਣ ਦੀ, ਇਸ ਨਿਸ਼ਾਨ ਸਾਹਿਬ ਨੂੰ ਸਿਰ ਝੁਕਾਉਣ ਦੀ ਔਰ ਝੂਲਤੇ ਨਿਸ਼ਾਨ ਰਹੇ ਪੰਥਾਂ ਰਾਜਕੇ ਦੀ ਗੱਲ ਜੇ ਇਹਨਾਂ ਦੇ ਜ਼ਿਹਨ ਦੇ ਵਿੱਚ ਆਈ ਹੈ, ਕਿਤੇ ਇਸ ਅੱਗੇ ਨਾ ਵੱਧ ਜਾਵੇ, ਤਾਂ ਜਿਹੜਾ ਉਹ ਕਾਨੂੰਨੀ ਧਾਰਾਵਾਂ ਲਾ ਕੇ ਕਿਤੇ ਨਜ਼ਰਬੰਦ ਕੀਤਾ ਗਿਆ ਹੈਗਾ ਦਲ ਖਾਲਸਾ ਦੇ ਹਰਪਾਲ ਸਿੰਘ ਜਾਂ ਕੁਛ ਹੋਰ ਆਗੂ ਹੈਗੇ ਜਿਨ੍ਹਾਂ ਦੇ ਵਿੱਚ ਜਿਹੜਾ ਕਿ ਜਥੇਬੰਦੀ ਦੇ ਪਰਮਜੀਤ ਸਿੰਘ ਮੰਡ ਆ, ਕੁਛ ਹੋਰ ਸੱਜਣੇ ਆ, ਬਠਿੰਡਾ ਤੋਂ ਦਲ ਖਾਲਸਾ ਦੇ ਬਾਬਾ ਹਰਦੀਪ ਸਿੰਘ ਮਹਿਰਾਜ ਆ, ਗੁਰਵਿੰਦਰ ਸਿੰਘ ਦਲ ਖਾਲਸਾ ਆ, ਉਹਨਾਂ ਸਾਰਿਆਂ ਨੂੰ ਨਜ਼ਰਬੰਦ ਇਸੇ ਲਈ ਕੀਤਾ ਗਿਆ ਵੀ ਇਹ ਸ਼ਾਇਦ ਕਿਤੇ ਨਾ ਕਿਤੇ ਕਿ ਉਹ ਪਿਰਤ ਦਰ ਪਾ ਦੇਣ ਵੀ ਲੋਕ ਇਸ ਦਿਨ ਜਿਹੜਾ ਸੋ ਕਾਲ ਦਾ ਆਜ਼ਾਦੀ ਦਿਵਸ ਆ, ਜਿਹੜਾ ਸਾਨੂੰ ਵੀ ਸਾਡੇ ਵੀ ਬੱਚਿਆਂ ਨੂੰ ਕੀ ਲੱਗਦਾ ਵੀ ਆਜ਼ਾਦੀ ਦਿਵਸ ਆ, ਕਿ ਸਾਡੇ ਬਜ਼ੁਰਗ ਇਹਨੂੰ ਉਜਾੜਾ ਕਹਿੰਦੇ ਰਹੇ ਆ, ਇਸ ਦਿਨ ਨੂੰ ਸਾਡੇ ਬਜ਼ੁਰਗ ਜਿਹੜੇ ਆ ਵੰਡ ਕਹਿੰਦੇ ਰਹੇ ਆ, ਉਹ ਇਹਨੂੰ ਯਾਦ ਕੇ ਰੋ ਪੈਂਦੇ ਆ, ਅੱਜ ਕੱਲ੍ਹ ਇਹਨੂੰ ਆਜ਼ਾਦੀ ਕਹਿ ਕੇ ਉੱਥੇ ਰੰਗ ਬਿਰੰਗੀਆਂ ਪੁਸ਼ਾਕਾਂ ਪਾ ਕੇ ਗਿੱਧੇ ਭੰਗੜੇ ਪਾਏ ਜਾਂਦੇ ਆ, ਤਾਂ ਇਹ ਆਜ਼ਾਦੀ ਦਿਹਾੜਾ ਠੀਕ ਹੈ ਉਹਨਾਂ ਲੋਕਾਂ ਵਾਸਤੇ ਹੋ ਸਕਦਾ ਜਿਨ੍ਹਾਂ ਨੇ ਰਾਜ ਸੱਤਾ ਮਾਣੀ ਹੈ, ਜਿਨ੍ਹਾਂ ਨੇ ਜਿਹੜਾ ਕਿ ਆਨੰਦ ਲਿਆ, ਸਾਡੇ ਵਾਸਤੇ ਕਿਹੜੀ ਆਜ਼ਾਦੀ ਹੈ? ਸਾਡੇ ਤਾਂ ਬਜ਼ੁਰਗ ਅਜੇ ਵੀ ਯਾਦ ਕਰਕੇ ਰੋ ਪੈਂਦੇ ਆ ਕਿ ਇਹਦਾ ਮੈਂ ਇੱਥੇ ਮੁਸਲਮਾਨਾਂ ਦੀਆਂ ਜਿਹੜੀਆਂ ਸੁਭਾਤਾਂ, ਮੁਸਲਮਾਨਾਂ ਦੇ ਘਰ ਅਸੀਂ ਮੱਲੀ ਬੈਠੇ ਹਾਂ, ਉਹ ਉੱਥੇ ਬੈਠੇ ਰਹਿੰਦੇ ਆ, ਸਾਡੇ ਉਹ ਮੱਲੀ ਬੈਠੇ ਆ, ਮਸੀਤਾਂ ਉਹਨਾਂ ਦੀਆਂ ਅੱਜ ਤੱਕ ਕਾਇਮ ਨੇ ਪੰਜਾਬ ਦੇ ਵਿੱਚ, ਕਈ ਥਾਈਂ ਗੁਰਦੁਆਰਾ ਸਾਹਿਬ ਬਣਾ ਲਏ ਫਿਰ ਵੀ ਉਹ ਸਾਂਭੀਆਂ ਹੋਈਆਂ ਨੇ, ਉਹ ਤਾਂ ਗੁਰਦੁਆਰਾ ਸਾਹਿਬ ਸਾਂਭੇ ਹੋਏ ਆ, ਤਾਂ ਇਹ ਸਾਡੇ ਵਾਸਤੇ ਆਜ਼ਾਦੀ ਨਹੀਂ, ਬਰਬਾਦੀ ਸੀ, ਸਾਡੇ ਧਾਰਮਿਕ ਸਥਾਨ ਅਸੀਂ ਦੇਖ 24 ਘੰਟੇ ਅਰਦਾਸ ਕਰਦਾ ਸ਼੍ਰੀ ਨਨਕਾਣਾ ਸਾਹਿਬ ਦੇ ਖੁੱਲ੍ਹੇ ਦਰਸ਼ਨ ਦਾਰੇ, ਇਹ ਆਜ਼ਾਦੀ ਸਾਡੀ ਆਜ਼ਾਦੀ ਉੱਦਣ ਹੋਊਗੀ ਜਦੋਂ ਖੁੱਲ੍ਹੇ ਦਰਸ਼ਨ ਦਾਰੇ ਇਹ ਤਾਰਾਂ ਵੀ ਲੈ ਜਾਣਗੀਆਂ, ਉਹ ਸਾਡੀ ਆਜ਼ਾਦੀ ਹੋਊਗੀ, ਸਿਉਂ ਕਾਲ ਦਾ ਆਜ਼ਾਦੀ ਦਿਵਸ ਆ, ਕਿਉਂਕਿ ਕੱਲ੍ਹ ਵੀ ਨਿਸ਼ਾਨ ਸਾਹਿਬ ਨੂੰ ਜਿਹੜਾ ਸਲਾਮੀ ਦੇਣੀ ਸੀ ਨਾ ਅਰਦਾਸ, ਉੱਥੇ ਵੀ ਇਹ ਹੋਣੀ ਸੀ ਵੀ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ, ਖੁੱਲ੍ਹੇ ਦਰਸ਼ਨ ਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ, ਅਸੀਂ ਮੰਗਣਾ ਆ, ਮੰਗਣਾ ਕਿਨ ਤੋਂ ਆ? ਉਸ ਨਿਸ਼ਾਨ ਸਾਹਿਬ ਤੋਂ ਆ, ਉਸ ਅਕਾਲ ਪੁਰਖ ਤੋਂ ਆ, ਜਿਨ ਤੋਂ ਇਹ ਵੀ ਸਾਰੇ ਮੰਗਦੇ ਆ, ਇਹਨਾਂ ਨੇ ਮੰਗਿਆ ਅਤੇ ਫਿਰ ਨਾਮਧਾਰੀ ਕੂਕਾ ਲਹਿਰ ਦੇ ਸ਼ਹੀਦਾਂ ਨੇ ਤੋਪਾਂ ਅੱਗੇ ਸਿਰ ਦਿੱਤੇ ਆ ਨਾ, ਇਹ ਇਹਨਾਂ ਨੂੰ ਇਹ ਵੀ ਕਿਤੇ ਉਹ ਗੱਲਾਂ ਮੁੜ ਤੋਂ ਇਹਨਾਂ ਦੇ ਜ਼ਿਹਨ ਦੇ ਵਿੱਚ ਆ ਨਾ ਜਾਣ, ਉਹ ਚਾਹੁੰਦੇ ਵੀ ਇਹ ਬਸ ਲੀਡਰਾਂ ਪਿੱਛੇ ਲੜਨ, ਗਾਉਣ ਵਾਲਿਆਂ ਪਿੱਛੇ ਲੜਨ ਜਾਂ ਹੋਰ ਕੰਮਾਂ 'ਤੇ ਸੋਸ਼ਲ ਮੀਡੀਆ 'ਤੇ ਸਿਰ ਸੁਰ ਫਸਾਈ ਰੱਖਣ, ਤਾਂ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਆ। ਅਖੀਰਲੀ ਖਬਰ ਦੇ ਵੱਲ ਵਧਦੇ ਹਾਂ ਜਸਵੀਰ ਸਿੰਘ ਜੀ, ਸੈਨੇਟ ਚੋਣਾਂ ਹੋਣੀਆਂ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ, ਉਹ 19ਵੀਂ ਸਦੀ ਦੇ ਵਿੱਚ ਸ਼ੁਰੂ ਹੋਈ।
ਔਨ ਗਰਾਊਂਡ ਨੌਜਵਾਨ ਉੱਥੇ ਧਰਨਾ ਦੇ ਕੇ ਵੀ ਬੈਠੇ ਨੇ, ਕੀ ਨੇ ਪੂਰੇ ਹਾਲਾਤ? ਸਮਰਾ ਆਪਣਾ ਗੁਰਤੇਜ ਸਿੰਘ ਵੀਰ ਜੀ, ਇਹ ਜਿਹੜਾ ਮਸਲਾ ਕਾਫੀ ਸੈਂਸਿਟਿਵ ਹੈ, ਇਹ ਤਾਂ ਸੈਂਸਿਟਿਵ ਹੈ ਬਾਕੀਆਂ ਨਾਲੋਂ ਕਿਉਂਕਿ ਸਾਨੂੰ ਵੀ ਪਤਾ ਵੀ ਪੰਜਾਬ ਦਾ ਭਵਿੱਖ ਜਾਂ ਹਰ ਕੌਮ ਦਾ ਭਵਿੱਖ ਉਹਦੀ ਜਿਹੜਾ ਕਿ ਵਿੱਦਿਅਕ ਅਦਾਰਿਆਂ ਤੇ ਵਿੱਦਿਅਕ ਢਾਂਚਿਆਂ ਤੇ ਉੱਤੇ ਖਲੋਤਾ ਹੁੰਦਾ, ਉਹਦੀ ਨੌਜਵਾਨੀ ਤੇ ਖਲੋਤਾ ਹੁੰਦਾ। ਜਿਹੜੀ ਯੂਨੀਵਰਸਿਟੀ ਦੇ ਵਾਸਤੇ ਪੰਜਾਬ ਨੇ ਆਪਣੀ ਜ਼ਮੀਨ ਦਿੱਤੀ ਜਾਂ ਹਰਿਆਣੇ ਨੇ ਵੀ ਆਪਣੀ ਜ਼ਮੀਨ ਦਿੱਤੀ, ਉੱਥੇ ਅਲੱਗ ਚਲੋ ਰਾਜਧਾਨੀ ਵੀ ਬਣੀ ਹੈ ਚੰਡੀਗੜ੍ਹ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਆ, ਤਾਂ ਉਹ ਜਿਹੜੀ ਯੂਨੀਵਰਸਿਟੀ ਹੈ ਜਿੱਥੋਂ ਪੰਜਾਬ ਪੰਜਾਬੀਅਤ ਪੰਜਾਬ ਦੀ ਜਿਹੜੀ ਖੁਸ਼ਬੂ ਆਉਂਦਾ, ਉੱਥੇ ਜਿਹੜਾ ਕਿ ਸਿਲੇਬਸ ਪੜ੍ਹਾਇਆ ਜਾਣਾ ਚਾਹੀਦਾ, ਉੱਥੇ ਢਾਂਚਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਨੂੰ ਜਿਹੜੀ ਹੁਣ ਭਾਰਤੀ ਸੱਤਾ ਧਿਰ ਆ ਨਾ ਬੀਜੇਪੀ ਇਸ ਵਕਤ, ਉਹ ਆਪਣੇ ਕਬਜ਼ੇ ਹੇਠ ਲੈਣਾ ਚਾਹੁੰਦੀ, ਉਹ ਲੈਣਾ ਇਸ ਤਰ੍ਹਾਂ ਚਾਹੁੰਦੀ ਆ ਵੀ ਸਭ ਤੋਂ ਵੇਖੋ ਪਹਿਲੀ ਗੱਲ, ਜਿਹੜਾ ਇਸ ਵਕਤ ਉੱਥੇ ਵੀਸੀ ਥੋਪਿਆ ਗਿਆ ਉਹ ਬਨਾਰਸ ਦਾ, ਕੋਈ ਪੰਜਾਬ ਦਾ ਨਹੀਂ ਗਾ, ਹਰਿਆਣੇ ਦਾ ਨਹੀਂ ਗਾ, ਪੰਜਾਬ ਦੇ ਕੁਛ ਹੋਰ ਗੁਆਂਢੀ ਸੂਬੇ ਦਾ ਨਹੀਂ ਗਾ, ਰਾਜਸਥਾਨ ਦਾ ਨਹੀਂ ਗਾ, ਬਨਾਰਸ ਤੋਂ ਪਹਿਲੀ ਗੱਲ। ਦੂਜੀ ਗੱਲ, ਉੱਥੇ ਸੈਨੇਟ ਦੇ ਇਲੈਕਸ਼ਨ ਹੁੰਦੇ ਆ ਜਿਹੜੇ ਹਰ ਸਾਲ ਹਰ 4 ਸਾਲ ਬਾਅਦ ਹੁੰਦੇ ਆ, ਉਹਨੂੰ ਲੈ ਕੇ ਜਿਹੜਾ ਕਿ ਬੀਜੇਪੀ ਨੇ ਇੱਕ ਜਿਹੜੀ ਆ ਕਮੇਟੀ ਬਣਾਈ ਹੈ ਐਜੂਕੇਸ਼ਨ ਰਿਫੋਰਮਸ ਕਮੇਟੀ, ਉਹ ਕਮੇਟੀ ਜਿਹੜੀ ਆ ਹੋਣ ਦੇ ਵਿੱਚ ਅੱਧੀ ਪਚੱਧੀ ਆ ਗਈ ਹੈ, ਥੋੜ੍ਹੀ ਬਹੁਤ ਜਿਹੜੀ ਉਹ ਆ ਜਾਣੀ ਆ, ਉਹ ਕਮੇਟੀ ਦੇ ਕਹਿਣ ਦੇ ਉੱਤੇ ਜਿਹੜੀਆਂ ਕਿ ਸੈਨੇਟ ਇਲੈਕਸ਼ਨ ਜਿਹੜੀਆਂ ਭੰਗ ਕੀਤੀਆਂ ਗਈਆਂ, ਪਿਛਲੇ ਸਾਲ ਲਗਾਤਾਰ 5 ਸਾਲ ਤੋਂ ਨਹੀਂ ਹੋਈਆਂ, ਪਿਛਲੇ ਸਾਲ ਹੋਣੀਆਂ ਸੀ, ਕੋਰੋਨਾ ਆ ਗਿਆ, ਕੋਰੋਨਾ ਦੇ ਕਰਕੇ ਜਿਹੜਾ ਕਿ ਬਹਾਨਾ ਬਣ ਗਿਆ ਅਤੇ ਉਹ ਇਲੈਕਸ਼ਨ ਨਹੀਂ ਹੋਏ। ਫਿਰ ਜਿਹੜਾ ਇੱਕ ਸੈਨੇਟ ਦੇ ਜਿਹੜੇ ਕਿ ਸੀਨੀਅਰ ਜਿਹੜੇ ਕਿ ਪੁਰਾਣੇ ਕੈਂਡੀਡੇਟ ਆ, ਉਹਨਾਂ ਨਾਮ ਆ ਮੁਕੇਸ਼ ਅਰੋੜਾ, ਉਹ ਭਾਰਤੀ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਦੇ ਵਿੱਚ ਜਾ ਕੇ ਪਟੀਸ਼ਨ ਲਾਉਂਦੇ ਆ ਵੀ ਸੈਨੇਟ ਦੇ ਇਲੈਕਸ਼ਨ ਜਿਹੜੇ ਆ 4 ਸਾਲ ਬਾਅਦ ਹੋਣੇ ਚਾਹੀਦੇ ਆ, ਜੇ ਪਲੱਸ ਟੂ ਦੇ ਇਗਜ਼ਾਮ ਔਨਲਾਈਨ ਹੋ ਗਏ ਆ, 10ਵੀਂ ਦੇ ਹੋ ਗਏ ਆ, BA ਦੇ ਹੋ ਗਏ, MA, MSc, MEd, BEd ਸਾਰੇ ਹੋ ਗਏ ਆ, ਤਾਂ ਸੈਨੇਟ ਦੇ ਕਿਉਂ ਨਹੀਂ ਹੋ ਰਹੇ? ਤਾਂ ਫਿਰ ਜਿਹੜਾ ਹਾਈ ਕੋਰਟ ਨੇ ਕਿਹਾ ਵੀ ਇਹ 5 ਅਗਸਤ 2018 ਨੂੰ ਇਹ ਜਿਹੜੇ ਆ ਇਲੈਕਸ਼ਨ ਕੀਤੇ ਜਾਣ, ਇਹ ਇਲੈਕਸ਼ਨ ਕੀਤੇ ਜਾਣ ਤਾਂ ਕਿ ਯੂਨੀਵਰਸਿਟੀ ਦਾ ਜਿਹੜਾ ਇੱਕ ਪ੍ਰਕਿਰਿਆ ਪੁਰਾਣੇ ਸਮੇਂ ਤੋਂ ਚੱਲਦੀ ਆ ਉਹ ਹੋਵੇ। ਸੈਨੇਟ ਦੇ ਕੋਲ ਜਿਹੜੀ ਜੀ ਇੰਨੀ ਪਾਵਰ ਹੈ, ਯੂਨੀਵਰਸਿਟੀ ਦੇ ਵਿੱਚ ਕੋਈ ਮਤਾ ਪਾਉਣਾ, ਕੋਈ ਖਰਚੇ ਦਾ ਮਤਾ, ਕੋਈ ਚੇਅਰ ਸਥਾਪਿਤ ਕਰਨ ਦਾ ਮਤਾ, ਕੋਈ ਹੋਰ ਮਤਾ, ਉਹ ਸੈਨੇਟ ਦੇ ਜਿਹੜੇ ਚੁਣੇ ਹੋਏ ਨੌਜਵਾਨ ਨੇ ਉਹਨਾਂ ਤੋਂ ਬਿਨਾਂ ਨਹੀਂ ਪੈਂਦਾ, ਉਹਨਾਂ ਦੇ ਵਿੱਚ ਸ਼ਮੂਲੀਅਤ ਹੁੰਦੀ, ਇਹ ਬਹੁਤ ਅਹਿਮ ਗੱਲ ਹੈ। ਔਰ ਸੈਨੇਟ ਦਾ ਇਲੈਕਸ਼ਨ ਲੜਕਾਉਣ ਸਕਦਾ ਜੇ ਮੈਂ 5 ਸਾਲ ਪਹਿਲਾਂ ਯੂਨੀਵਰਸਿਟੀ ਤੋਂ ਜਾਂ ਯੂਨੀਵਰਸਿਟੀ ਦੇ ਕਿਸੇ ਵੀ ਅਦਾਰੇ ਤੋਂ ਪੜ੍ਹਿਆ ਹੋਇਆ, ਗ੍ਰੈਜੂਏਸ਼ਨ ਕੀਤੀ ਹੋਈ ਹੈ ਜਾਂ ਗ੍ਰੈਜੂਏਸ਼ਨ ਤੋਂ ਵੱਧ ਵਿਦਿਆ ਹਾਸਲ ਕੀਤੀ ਹੈ, ਤਾਂ ਮੈਂ ਵੀ ਲੜ ਸਕਦਾ। ਔਰ ਵੋਟ ਕੌਣ ਕਰ ਸਕਦਾ ਜਿਹਨੇ 4 ਸਾਲ ਤੋਂ ਪਹਿਲਾਂ ਗ੍ਰੈਜੂਏਸ਼ਨ ਕੀਤੀ ਆ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਤੋਂ ਜਾਂ ਇਹਦੇ ਕਿਸੇ ਵੀ ਜਿਹੜਾ ਕਾਲਜ ਦੇ ਨਾਲ ਜਿਹੜੇ ਸੰਬੰਧਤ ਤੋਂ ਕੀਤੀ ਹੋਈ ਆ, ਤਾਂ ਐਡੀ ਵੱਡੀ ਜਿਹੜੀ ਸੈਨੇਟ ਇਲੈਕਸ਼ਨ ਦੀ ਜਿਹੜੀ ਪਾਵਰ ਆ। ਪਰ ਜਿਹੜੀ ਇਹ ਐਜੂਕੇਸ਼ਨ ਰਿਫੋਰਮ ਕਮੇਟੀ ਬਣਾਈ ਹੈ, ਇਹਦੀ ਚਾਲ ਦੇ ਵਿੱਚ ਲੈ ਕੇ ਇਹ ਯੂਨੀਵਰਸਿਟੀ ਦੇ ਵਿੱਚੋਂ ਇਹ ਇਲੈਕਸ਼ਨ ਪਹਿਲਾਂ ਰੱਦ ਕਰਨੇ, ਜਦੋਂ ਇਹ ਇਲੈਕਸ਼ਨ ਰੱਦ ਹੋ ਜਾਣਗੇ ਤਾਂ ਪੰਜਾਬ ਦੇ ਵਿਦਿਆਰਥੀਆਂ ਦਾ ਜਾਂ ਜਿਹੜੇ ਹਰਿਆਣੇ ਦੇ ਵਿਦਿਆਰਥੀ ਆ ਜਾਂ ਰਾਜਸਥਾਨ ਦੇ ਵਿਦਿਆਰਥੀ ਹੈ ਜਿਹੜੇ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਨੂੰ ਸਮਝਦੇ ਆ, ਉਹਨਾਂ ਦਾ ਜਿਹੜਾ ਉੱਥੇ ਲਾਗਾ ਦੇਗਾ ਖਤਮ ਹੋ ਜੂਗਾ, ਉਹਨਾਂ ਦੇ ਅਧਿਕਾਰ ਜਿਹੜੇ ਉੱਥੇ ਨਹੀਂ ਰਹਿਣਗੇ। ਉੱਥੇ ਜਦੋਂ ਕੋਈ ਜਿਹੜਾ ਕੋਈ ਮਤਾ ਪਾਉਣਾ, ਉਹ ਫੰਡਿੰਗ ਨੂੰ ਲੈ ਕੇ ਪਾਉਣਾ ਜਾਂ ਉੱਥੇ ਕੋਈ ਮਰਿਆਦਾ ਨੂੰ ਲੈ ਕੇ ਕੋਈ ਜਿਹੜੇ ਕੋਈ ਲਾਜ਼ ਨੂੰ ਲੈ ਕੇ ਪਾਉਣਾ ਜਾਂ ਕੋਈ ਕੋਈ ਨਵੇਂ ਨਿਯਮ ਬਣਨੇ ਆ, ਉੱਥੇ ਇਹਨਾਂ ਦਾ ਅਧਿਕਾਰ ਜਿਹੜੇ ਉਹ ਖਤਮ ਕੀਤੇ ਜਾਣਗੇ, ਤਾਂ ਇਹ ਕੀਤਾ ਗਿਆ। ਔਰ ਇਹਨੂੰ ਲੈ ਕੇ 18 ਅਗਸਤ 2023 ਮੁਕਰਰ ਕੀਤੀ ਗਈ ਸੀ, ਇਹਨੂੰ ਲੈ ਕੇ ਫਿਰ ਇੱਕ ਵੱਡਾ ਜਿਹੜਾ ਘਪਲਾ ਹੋਇਆ ਇਸੇ ਕਮੇਟੀ ਨੇ ਔਰ ਯੂਨੀਵਰਸਿਟੀ ਨੇ VC ਨੇ ਕੀਤਾ। ਕੀ ਕੀਤਾ? ਪਹਿਲਾਂ ਇਲੈਕਸ਼ਨ ਜਾਂਦੇ ਜਾਂਦੇ ਅਸੀਂ ਗੱਲ ਖਤਮ ਕਰਾਂਗੇ, ਪਹਿਲਾਂ ਇਹ ਇਲੈਕਸ਼ਨ ਹੁੰਦੇ ਸੀ ਐਤਵਾਰ, ਐਤਵਾਰ ਜਿਹਨੇ 5 ਸਾਲ ਪਹਿਲਾਂ ਗ੍ਰੈਜੂਏਸ਼ਨ ਕੀਤੀ ਹੈ ਜਾਂ ਤਾਂ ਅੱਜ ਉਹ ਕਿਸੇ ਪ੍ਰਾਈਵੇਟ ਅਦਾਰੇ ਦੇ ਵਿੱਚ ਜੋਬ ਕਰਦਾ ਜੀ, ਜਾਂ ਉਹਨੂੰ ਸਰਕਾਰੀ ਨੌਕਰੀ ਮਿਲ ਗਈ ਆ, ਜਾਂ ਕਿਤੇ ਹੋਰ ਕੰਮ ਕਾਰ ਕਰਦਾ, ਐਤਵਾਰ ਇਲੈਕਸ਼ਨ ਹੁੰਦੇ ਸੀ, ਸਾਰੇ ਬੰਦੇ ਜਾ ਕੇ ਇਲੈਕਸ਼ਨ ਜਾ ਕੇ ਆਪਣਾ ਵੋਟ ਦਿੰਦੇ ਸੀ ਔਰ ਬੰਦਾ ਜਿਹੜਾ ਚੁਣ ਲੈਂਦੇ ਸੀ ਜਾਂ ਉਹਨੂੰ ਚੰਗਾ ਲੱਗਦਾ ਸੀ। ਇਹਨਾਂ ਨੇ ਦਿਨ ਬਦਲਤਾ, ਬੁੱਧਵਾਰ ਰੱਖਤਾ ਜੀ, ਬੁੱਧਵਾਰ 18 ਤਰੀਕ ਨੂੰ ਇਲੈਕਸ਼ਨ ਹੋਣੇ ਸੀ, ਪਰ ਉਸ ਤੋਂ ਪਹਿਲਾਂ ਉਹ ਕੈਂਸਲ ਹੋ ਚੁੱਕੇ ਆ। ਕਿਉਂ? ਵੋਟਿੰਗ ਕਾ ਵੋਟ ਪਹਿਲਾਂ ਹੀ ਘੱਟ ਹੁੰਦੀ ਸੀ, 4 ਲੱਖ ਜਿਹੜੇ ਵਿਦਿਆਰਥੀ ਆ ਵੋਟਰ ਆ ਉਹਨਾਂ ਨੇ ਰਜਿਸਟਰਡ ਕੀਤਾ ਹੋਇਆ, ਪਰ ਵੋਟਿੰਗ ਜਿਹੜੀ ਹੁੰਦੀ ਹੈ ਉਹ ਮਹਿਜ਼ ਪਿਛਲੇ ਸਾਲ ਜਿਹੜੀ ਹੈ ਸ਼ਾਇਦ 40,000, ਸ਼ਾਇਦ 40,000 ਵੋਟ ਜਿਹੜੀ ਪਿਛਲੇ ਇਲੈਕਸ਼ਨ ਟਾਈਮ ਪਈ, 4 ਲੱਖ 'ਚੋਂ 40,000 ਪਈ। ਜੇ ਬੁੱਧਵਾਰ ਆ ਜਾਊਗਾ, ਬੁੱਧਵਾਰ 40,000 ਵੀ ਨਹੀਂ ਪੈਣੀ, ਉਹ ਸਰਕਾਰ ਦੇ ਉਹਨਾਂ ਸਕੂਲਾਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਜਿਹੜੇ ਕਿ ਸੈਂਟਰ ਬਣਦੇ, ਜਿੱਦਾਂ ਕਹਿ ਦਿਓ ਬਲੋਕ ਵਾਈਜ਼ ਵੰਡਿਆ ਜਾਂਦਾ ਜਿੱਥੇ ਵੋਟਾਂ ਪੈਣੀਆਂ, ਉਹਨਾਂ ਦੇ ਵਿੱਚ ਪ੍ਰਾਈਵੇਟ ਸਕੂਲ ਹੁੰਦੇ ਆ, ਜਿਹੜੇ ਸ਼ਹਿਰਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਕਾਲਜ ਸਕੂਲ ਵੀ ਨਹੀਂ, ਉੱਥੇ ਵੀ ਇਲੈਕਸ਼ਨ ਹੁੰਦੇ, ਕਿਉਂਕਿ ਹਰ ਸ਼ਹਿਰ 'ਚ ਸਟੂਡੈਂਟ ਬੈਠੇ ਆ। ਉਹਨਾਂ ਸਕੂਲਾਂ ਨੇ ਜਵਾਬ ਦਿੱਤਾ ਵੀ ਸਾਡੇ ਤਾਂ ਸਕੂਲ ਹੁਣ ਖੁੱਲ੍ਹੇ ਆ ਜੀ, ਅਸੀਂ ਨਹੀਂ ਇਲੈਕਸ਼ਨ ਕਰਵਾ ਸਕਦੇ, ਕੋਰੋਨਾ ਨਾ ਆ ਜਾਏ। ਭਾਣਾ ਮਿਲ ਗਿਆ ਬੜੇ ਤਰੀਕੇ ਦੇ ਨਾਲ, ਪਹਿਲਾਂ ਐਤਵਾਰ ਤੋਂ ਬੁੱਧਵਾਰ ਕੀਤਾ, ਬੁੱਧਵਾਰ ਇਲੈਕਸ਼ਨ ਕੈਂਸਲ ਹੋਏ, ਫਿਰ ਉਹ ਇਲੈਕਸ਼ਨ ਕੈਂਸਲ ਹੋ ਗਏ। ਉਹ ਨੌਜਵਾਨ ਬਿੱਲਾ ਧਾਰੀਵਾਲ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਬਤੌਰ ਜਿਹੜਾ ਕਿ ਸੈਨੇਟ ਦਾ ਇੱਕ
ਅਧਿਕਾਰੀ ਹਿੱਸਾ ਲੈ ਰਿਹਾ ਉਹ ਔਰ ਉਹਨਾਂ ਦੇ ਸਾਥੀ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਦੇ ਬਾਹਰ ਧਰਨੇ ਤੇ ਬਹਿ ਗਏ ਆ। ਇਹਨਾਂ ਤੋਂ ਪਹਿਲਾਂ SOI ਸੋਪੂ ਪੂਸੂ ਸਾਰੀਆਂ ਜਿੰਨੀਆਂ ਵੀ ਵਿਦਿਆਰਥੀ ਜਥੇਬੰਦੀਆਂ ਹੈਗੀਆਂ SFS ਸਾਰੀਆਂ ਇਹਨਾਂ ਸੈਨੇਟ ਦੇ ਇਲੈਕਸ਼ਨ ਕਰਾਉਣ ਦੇ ਵਾਸਤੇ ਆਪਣਾ ਯੋਗਦਾਨ ਪਾ ਰਹੀਆਂ ਔਰ ਪਾਉਂਦੀਆਂ ਰਹਿਣਗੀਆਂ। ਇਹ ਬੜਾ ਸੈਂਸਿਟਿਵ ਇਸ਼ੂ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜਸਵੀਰ ਸਿੰਘ ਜੀ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਤੇ। ਆਪਾਂ ਥੋੜ੍ਹਾ ਜਿਹਾ ਅੱਜ ਦਰਸ਼ਕੋ ਲੇਟ ਹੋ ਗਏ ਹਾਂ, ਪਰ ਕੱਲ੍ਹ ਨੂੰ ਸਮੇਂ ਸਿਰ ਅਸੀਂ ਸ਼ੋਅ ਲੈ ਕੇ ਹਾਜ਼ਰ ਹੋਣ ਦੀ ਕੋਸ਼ਿਸ਼ ਕਰਾਂਗੇ। ਜਸਵੀਰ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਜੀ। ਜੀ ਜੀ ਬਹੁਤ ਬਹੁਤ ਤੁਹਾਡਾ ਵੀ ਸ਼ੁਕਰੀਆ ਔਰ KTV ਅਤੇ ਕੌਮੀ ਆਵਾਜ਼ ਦੇ ਸਾਰੇ ਕੇ ਦਰਸ਼ਕਾਂ ਦਾ ਸਰੋਤਿਆਂ ਦਾ ਬਹੁਤ ਸ਼ੁਕਰੀਆ। ਤੁਸੀਂ ਇਸ ਸ਼ੋਅ ਦੇ ਬਾਰੇ ਆਪਣੇ ਸੁਝਾਅ ਕੀਮਤੀ ਸੁਝਾਅ ਜ਼ਰੂਰ ਦਿਓ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋਰ ਵੀ ਸੁਹਾਵਣਾ ਔਰ ਸੁਣ ਬਣਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।